निशान साहब तो डर हुंदा है सरकारां नूं, और पुलिस दे सामने बिल्कुल निडर हो के बच्चा जिहड़ा है उह साडा इदां निशान साहब चला रहा है, उह किवें तुहानूं किवें दी लगदी सी वी उह चीज़ जां उह समां तुसीं उत्थे सीगे? बड़ा माण महसूस हो रहा है क्योंकि ये चीज़ा बच्चों नूं सिखाइया नहीं जाइया, ये साडे गुड़ती दे विच ही है जी, ये बच्चे नूं गुड़ती ही इह जी मिली हुई है जी। बहुत बहुत माण महसूस होया भी परमात्मा ने इहो जी दात सानू दित्ती है, ते सानू इन्ना माण, मतलब असीं अपने आप च कुछ भी नहीं हैगे पर वाहिगुरू ने अपने आप ही इन्नी पहचान करवा दित्ती सिर्फ इस बच्चे दे जरिए, है ना। मतलब जो मैं इतने आई सी शायद मैं किसी को नहीं जानती सी, पर अज सारे सानू जानदे ते असीं भी सारे नू जानदे आ। जदों ये होने वाली सी उस टाइम भी गुरबाणी, मतलब मैं नितनेम नहीं जी छड्या कभी भी, तो नितनेम शुरू तो किया, तो अज मैं लगता भी ये उस दा ही असर है जिहड़ी गुरबाणी मैं उस टाइम भी पढ़ी है। जिहड़ा तुसीं कहा मैं नितनेम नहीं छड्या जदों होने वाली सी गुड़िया, ये तुसीं दुनिया नूं जां संसार नूं जां होरां नूं की सेध देना चाहुंदे? जो सानूं साडे गुरु साहब ने शिक्षा दी है सानूं उसे ते अमल करना चाहिए है, तो जिवें दी माता होगी तो बच्चे ने अंदर उवें दा ही सीखना है, जो तुसीं देखोगे जो तुसीं सुनोगे बच्चे दे उत्ते सेम उही असर होना। तो मैं वो चीज़ आप हुण आप देखदी पई हाँ भी सच्ची च मेरा बच्चा उवें दा ही है जिवें मैं बाणी पढ़ी है मेरा बच्चा उवें दा, जे उही मैं फोन देखा या मैं टीवी देखा फिर बच्चा तो मेरा उवें दा ही होगा ना। डर नहीं लगता बच्चों को लेकर? बिल्कुल नहीं जी, बिल्कुल नहीं। गुरु महाराज ने अपने बच्चे अपना परिवार सारा कुर्बान करता, तो ये भी तो उन्होंने दात है जी। ये जड़ा मौत का डर बंदे दे अंदरों बस जी खत्म हो जाए फिर उस तो बाद बंदे नूं कोई डर ही नहीं है, सिर्फ एक मौत का ही डर। माता का तो बहुत स्नेह होंगे ना बच्चों, प्यार तो हर माँ का होंगे जी अपने बच्चों नाल, तो गुरु गोबिंद सिंह जी का भी है पर उन्होंने अपने बच्चों नालों सानू ज़्यादा प्यार किया। जी अज पंथ ते गल आई है तो अज फिर पंथ कहिंदा है भी मैनू फिर मेरा गुरु सब तो प्यारा है? बिल्कुल अज सानू साडा गुरु सब तो प्यारा है, जिन्हां नूं नहीं है मेरे हिसाब नाल इत्थे आ के उन्हां नूं भी प्यारा होगा। हाथ जोड़ के बेनती है जी आओ, जरूर आओ इत्थे एक बार आके दर्शन तां करो संगत दे, अपने आप ही मन करे जाना थोड़ा आने दा, थोड़ा जाने नूं दिल नहीं करना इत्थों दे। ये परिवार जड़ा और छोटा जा बच्चा जड़ा असी दिखाउन लगे हाँ, ये असी एक फोटो देखी सीगी सब ने कि पुलिस दे सामने जदों उत्थे जांदे ने कत्ती सिंह तां ये छोटा जा बच्चा निशान साहब लहरा रहा सीगा। सो अज भी असी देख सकते हैं भी अज भी निशान साहब बच्चे दे हाथ विच और अज भी ये लहरा रहा, और असी परिवार नाल भी गल करदे हां और जानदे हां भी नाम की हैगा आ इन्हां दा। वाहिगुरु खालसा फतेह पाठ। वाहिगुरु जी खालसा वाहिगुरु जी फतेह। की नाम हैगा आ बच्चे दा? मेरा नाम जसप्रीत सिंह है जी, तो पचंगण है जी पौने 3 साल की। अच्छा जी। ए नाम जसकीरत कौर है जी। असी वो फोटो जी ये देखी सी मतलब कत्ती जो सिंह का जत्था गया था उदो तुसी भी नाल गए? हाँ जी, 7वां जत्था सीगा जी जिहड़ा गया सीगा, तां वो जत्थे नाल असी गए सीगे जी। अच्छा जी, तो ये फिर जो सारे बैरीकेडिंग लगी हुई है तो उत्थे ये निशान साहब, क्योंकि निशान साहब तो डर हुंदा है सरकारां नूं और पुलिस के सामने बिल्कुल निडर हो के बच्चा जड़ा है वो साडा इदां निशान साहब चला रहा है, वो किवें तुहानूं किवें दी लगदी सी वी वो चीज़ जां वो समां तुसीं उत्थे सी उदों? देखो जी असीं तां जापते च बैठे सी जाप कर रहे सीगे, ते पर जब बच्चा निशान साहब चंगी चला रहा सीगा ना तां सानूं बड़ा माण महसूस हो रहा है क्योंकि ये चीज़ा बच्चों नूं सिखाइया नहीं जाइया, ये साडे गुड़ती दे विच ही है जी, ये बच्चे नूं गुड़ती ही इहो जी मिली हुई है जी। हाँ जी, जदों ये बोलना भी नहीं सी सीखी मेरे ख्याल ना उम्र होएगी यदि पौने एक दो सवा दो महीनों की, उस वेले वाहिगुरू बोलती होंगी सी और भी क्लीयर जी। बिल्कुल क्लीयर। हाँ बिल्कुल क्लीयर, मेरे को वीडियो भी हैगी है, मैं रिकॉर्ड की थी जी। असं वो वीडियो भी जरूर थोड़े तो लवेंगे। और किस तरीके नाल जो तुम रोज़ आते हो बच्चे थानू जिदा हूँ थोड़ा ये बेटा भी है थानू कहिंदे ने बच्चे भी चलना चाहिए हैगा या शाम जो स्कूल भी जाते होंगे बच्चे? हाँ जी पेपर चल रहे, कल भी ये पेपर है तो पेपर की तैयारी करा के ही आए कल, कल अज जो पेपर सेगा तैयारी कल भी की, कल सारा दिन इतने से जी। अच्छा ये थोड़ा बेटा है? हाँ जी चंगी है जी। अच्छा जी, तो ये भी फिर तुम भी नाल आने का थोड़ा दिल करता है भी मैं भी जाना है मोर्चे? हाँ जी। तो स्कूल तो आके फिर प्रशादा छक के आ जाते हो उस वेले ही मम्मा होना लैके?
ਪ੍ਰਸ਼ਾਦਾ ਇੱਥੇ ਆ ਕੇ ਛਕਦੇ ਹਾਂ। ਇੱਥੇ ਆ ਕੇ ਛਕਦੇ ਹੋ? ਅੱਛਾ ਜੀ, ਤਾਂ ਫਿਰ ਇੱਥੇ ਆ ਕੇ ਕੀ ਸੁਣਨ ਚੰਗਾ ਲੱਗਦਾ ਹੈ? ਇੱਥੇ ਦੇਖਦੇ ਹੋ, ਕੀ ਸੁਣਦੇ ਹੋ, ਕੀ ਤੁਹਾਨੂੰ ਪਤਾ ਵੀ ਮੋਰਚਾ ਕਾਹਦਾ ਲੱਗਿਆ ਹੋਇਆ? ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣਾ, ਜੇ ਉਹਨਾਂ ਨੇ ਇਨਸਾਫ਼ ਦੀ ਲੜਾਈ ਲੜੀ ਸੀ ਉਹਨਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ, ਅਤੇ ਜਿਹੜੇ 328 ਸ਼ੁਰੂ ਚੋਰੀ ਹੋਇਆ, ਉਹ ਜਿਹੜਾ ਗੋਲੀ ਕਾਂਡ ਹੋਇਆ, ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਲਈ ਹੋਇਆ ਉਹ। ਨਾਮ ਕੀ ਤੁਹਾਡਾ? ਰਵਨੀਤ ਸਿੰਘ। ਰਵਨੀਤ ਸਿੰਘ, ਕਿੰਨੀ ਉਮਰ ਕਿੰਨੀ ਹੈ ਪੁੱਤ? 9.5 ਸਾਲ। 9 ਸਾਲ ਵੀ ਨਹੀਂ ਹੋਈ ਬੱਚੇ ਦੀ ਉਮਰ, ਔਰ ਤੁਹਾਡੇ ਅੰਦਰ ਇਹ ਜਜ਼ਬਾ ਹੈਗਾ, ਕਿੱਥੋਂ ਆਉਂਦੇ ਕਿੱਥੋਂ ਤੁਸੀਂ? ਰਾਣੇ ਕਝੜੀ ਬੈਰੀਗੇਡ ਦੇ ਨਾਲੇ। ਅੱਛਾ, ਇੱਥੇ ਲੱਗ ਗਈ ਹੈ। ਅੱਛਾ ਜੀ, ਔਰ ਇਹ ਬੱਚਿਆਂ ਨੂੰ ਸਾਰੀ ਜਾਣਕਾਰੀ ਹੈ ਵੀ ਇਹ ਮੋਰਚਾ ਕਾਹਦਾ ਲੱਗਿਆ ਹੋਇਆ, ਔਰ ਇਹ ਜਾਣਕਾਰੀ ਜੇ ਅਸੀਂ ਗੱਲ ਕਰੀਏ ਤਾਂ ਆਮ ਪਿੰਡਾਂ 'ਚ ਬੈਠੇ ਬੱਚਿਆਂ ਨੂੰ ਬਹੁਤ ਘੱਟ ਹੋਏਗੀ, ਕਿਉਂਕਿ ਪਰਿਵਾਰ ਜਿਹੜਾ ਆ ਉਹ ਬੱਚਿਆਂ ਨੂੰ ਲੈ ਕੇ ਪਹੁੰਚੇ ਨੇ, ਔਰ ਜਿਹੜੇ ਪਰਿਵਾਰ ਲੈ ਕੇ ਪਹੁੰਚ ਰਹੇ ਨੇ ਉਹਨਾਂ ਬੱਚਿਆਂ ਨੂੰ ਪਤਾ ਹੈ ਵੀ ਇੱਥੇ ਮੋਰਚੇ ਜਿਹੜੇ ਉਹ ਕਾਹਦੇ ਲੱਗੇ ਨੇ। ਅੱਜ ਮਾਤਾ ਜੀ ਜਿਹੜੀ ਮੈਂ ਉਹਦੀ ਉਹਨਾਂ ਦੀ ਗੱਲ ਕਰਾਂਗੀ, ਮਾਤਾ ਜੀ ਉਹਨਾਂ ਦੀ ਦੇਣ ਆ ਵੀ ਇਹ ਛੋਟੀ ਜਿਹੀ ਬੱਚੀ ਇਸ ਬੱਚੇ ਨੂੰ ਵੀ, ਔਰ ਪੂਰਾ ਪਰਿਵਾਰ ਜਿਹੜਾ ਆ ਉਹ ਸੱਜਿਆ ਹੋਇਆ ਬਾਣੀ ਦੇ ਵਿੱਚ। ਸੋ ਜਦੋਂ ਤਸਵੀਰ ਵਾਇਰਲ ਹੋਈ ਸੀਗੀ ਬੱਚੀ ਦੀ, ਤਾਂ ਤੁਹਾਨੂੰ ਉਦੋਂ ਕਿਵੇਂ ਲੱਗਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਾਣ ਮਹਿਸੂਸ ਹੋਇਆ ਵੀ ਪਰਮਾਤਮਾ ਨੇ ਇਹੋ ਜਿਹੀ ਦਾਤ ਸਾਨੂੰ ਦਿੱਤੀ ਹੈ, ਅਤੇ ਸਾਨੂੰ ਇੰਨਾ ਮਾਣ, ਮਤਲਬ ਅਸੀਂ ਆਪਣੇ ਆਪ 'ਚ ਕੁਛ ਵੀ ਨਹੀਂ ਹੈਗੇ, ਪਰ ਵਾਹਿਗੁਰੂ ਨੇ ਆਪਣੇ ਆਪ ਹੀ ਇੰਨੀ ਪਹਿਚਾਣ ਕਰਵਾ ਦਿੱਤੀ ਸਿਰਫ ਇਸ ਬੱਚੇ ਦੇ ਜ਼ਰੀਏ, ਹੈ ਨਾ। ਮਤਲਬ ਜਦੋਂ ਮੈਂ ਇੱਥੇ ਆਈ ਸੀ ਤਾਂ ਸ਼ਾਇਦ ਮੈਂ ਕਿਸੇ ਨੂੰ ਨਹੀਂ ਜਾਣਦੀ ਸੀ, ਪਰ ਅੱਜ ਸਾਰੇ ਸਾਨੂੰ ਜਾਣਦੇ, ਅਤੇ ਅਸੀਂ ਵੀ ਸਾਰਿਆਂ ਨੂੰ ਜਾਣਦੇ ਹਾਂ ਜੀ। ਬੜਾ ਬੇਖੌਫ ਸੀਗਾ ਇਹ ਬੱਚੇ, ਕਿਉਂਕਿ ਵੈਸੇ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ, ਪਰ ਫਿਰ ਵੀ ਇੱਕ ਪਾਸੇ ਤੁਸੀਂ ਸਾਰੇ ਜਾਣੇ ਪਿੱਛੇ ਬੈਠੇ ਹੋਏ ਹੋ, ਬੱਚਾ ਨਿਸ਼ਾਨ ਸਾਹਿਬ ਲਿਜਾਂਦਾ ਹੈ ਤਾਂ ਪੁਲਿਸ ਦੇ ਸਾਹਮਣੇ ਜਾ ਕੇ ਲਹਿਰਾ ਰਿਹਾ, ਉਹ ਚੀਜ਼ਾਂ ਵੀ ਬੱਚਿਆਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੀ ਤੁਸੀਂ ਗੁਰਬਾਣੀ ਪੜ੍ਹਦੇ ਹੋ ਜਾਂ ਕਿਸ ਤਰੀਕੇ ਨਾਲ ਆਉਂਦੇ ਨੇ? ਇਹ ਪ੍ਰਤਾਪ ਸਾਰਾ ਗੁਰਬਾਣੀ ਦਾ ਜੀ, ਜਦੋਂ ਇਹ ਹੋਣੇ ਵਾਲੀ ਸੀ ਉਸ ਟਾਈਮ ਵੀ ਗੁਰਬਾਣੀ, ਮਤਲਬ ਮੈਂ ਨਿਤਨੇਮ ਨਹੀਂ ਜੀ ਛੱਡਿਆ ਕਦੀ ਵੀ, ਅਤੇ ਨਿਤਨੇਮ ਸ਼ੁਰੂ ਤੋਂ ਕੀਤਾ, ਅਤੇ ਅੱਜ ਮੈਨੂੰ ਲੱਗਦਾ ਵੀ ਇਹ ਉਸੇ ਦਾ ਹੀ ਅਸਰ ਹੈ ਜਿਹੜੀ ਗੁਰਬਾਣੀ ਮੈਂ ਉਸ ਟਾਈਮ ਵੀ ਪੜ੍ਹੀ ਹੈ। ਮੇਰਾ ਸਵਾਲ ਵੀ ਤੁਸੀਂ ਇਹ ਜਿਹੜਾ ਤੁਸੀਂ ਕਿਹਾ ਮੈਂ ਨਿਤਨੇਮ ਨਹੀਂ ਛੱਡਿਆ ਜਦੋਂ ਹੋਣ ਵਾਲੀ ਸੀ ਗੁੜੀਆ, ਇਹ ਤੁਸੀਂ ਦੁਨੀਆ ਨੂੰ ਜਾਂ ਸੰਸਾਰ ਨੂੰ ਜਾਂ ਹੋਰਾਂ ਨੂੰ ਕੀ ਸੇਧ ਦੇਣਾ ਚਾਹੁੰਦੇ? ਮੈਂ ਇਹੀ ਸੇਧ ਦੇਣਾ ਚਾਹੁੰਦੀ ਹਾਂ ਵੀ ਜੋ ਸਾਨੂੰ ਸਾਡੇ ਗੁਰੂ ਸਾਹਿਬ ਨੇ ਸ਼ਿਕਸ਼ਾ ਦਿੱਤੀ ਹੈ ਸਾਨੂੰ ਉਸੇ 'ਤੇ ਅਮਲ ਕਰਨਾ ਚਾਹੀਦਾ ਆ, ਅਤੇ ਜਿਵੇਂ ਦੀ ਮਾਤਾ ਹੋਊਗੀ ਅਤੇ ਬੱਚੇ ਨੇ ਅੰਦਰ ਉਵੇਂ ਦਾ ਹੀ ਸਿੱਖਣਾ ਆ, ਜੋ ਤੁਸੀਂ ਦੇਖੋਗੇ ਜੋ ਤੁਸੀਂ ਸੁਣੋਗੇ ਬੱਚੇ ਦੇ ਉੱਤੇ ਸੇਮ ਉਹੀ ਅਸਰ ਹੋਣਾ, ਅਤੇ ਮੈਂ ਉਹ ਚੀਜ਼ ਆਪ ਹੁਣ ਆਪ ਦੇਖਦੀ ਪਈ ਹਾਂ ਵੀ ਸੱਚੇ 'ਚ ਮੇਰਾ ਬੱਚਾ ਉਵੇਂ ਦਾ ਹੀ ਹੈ ਜਿਵੇਂ ਮੈਂ ਬਾਣੀ ਪੜ੍ਹੀ ਹੈ, ਮੇਰਾ ਬੱਚਾ ਉਵੇਂ ਦਾ, ਜੇ ਉਹੀ ਮੈਂ ਫੋਨ ਦੇਖਾਂ ਜਾਂ ਮੈਂ ਟੀ ਵੀ ਦੇਖਾਂ ਫਿਰ ਬੱਚਾ ਤਾਂ ਮੇਰਾ ਉਵੇਂ ਦਾ ਹੀ ਹੋਊਗਾ ਨਾ। ਜਦੋਂ ਅਸੀਂ ਸਾਸ ਵੀ ਕਵੀ ਬਹੂ ਵੀ ਦੇਖਦੇ ਹਾਂ ਤਾਂ ਫਿਰ ਕੀ ਹੁੰਦਾ? ਫਿਰ ਉੱਥੇ ਡਰਾਮਾ ਕ੍ਰੀਏਟ ਹੁੰਦਾ, ਬਸ ਫਿਰ ਬੱਚੇ ਨੇ ਉਹੀ ਕੁਛ ਕਰਨਾ ਜੀ, ਬਾਹਰ ਆ ਕੇ ਦੁਨੀਆਂ 'ਤੇ ਆ ਕੇ ਇਹੀ ਕਰਨਾ ਉਹਨੇ ਜੋ ਤੁਸੀਂ ਕਰਨਾ ਆ, ਲਾ ਲਈ ਅਤੇ ਕਿਤੇ ਬੁਝਾ ਲਈ, ਬਸ ਬਸ ਇਹੀ ਕਰੂਗੇ ਜੀ। ਬੱਚੇ ਦਾ ਉਸੇ ਰਾਹ 'ਤੇ ਤੁਰਨਾ, ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਸਿੱਧੇ ਰਾਹ 'ਤੇ ਚੱਲੇ, ਸਿੱਖੀ ਦੇ ਰਾਹ 'ਤੇ ਚੱਲੇ, ਤਾਂ ਮਾਤਾ ਵੀ ਉਵੇਂ ਦੀ ਹੋਣੀ ਚਾਹੀਦੀ ਹੈ ਕਿ ਗੁਰਬਾਣੀ ਪੜ੍ਹੇ, ਗੁਰਬਾਣੀ ਸੁਣੇ, ਮਤਲਬ ਹਰ ਟਾਈਮ ਬੰਦਗੀ ਕਰੇਗੀ ਤਾਂ ਬੱਚੇ 'ਤੇ ਅਸਰ ਹੁੰਦਾ ਹੀ ਹੁੰਦਾ ਹੈ ਜੀ। ਸੋ ਇਹ ਅੱਜ ਅਸਰ ਦੇਖਣ ਨੂੰ ਮਿਲਿਆ, ਤਾਂ ਤੁਸੀਂ ਫਿਰ ਰੋਜ਼ਾਨਾ ਹੀ ਆਉਂਦੇ ਹੋ ਇੱਥੇ ਜਿਵੇਂ ਅਸੀਂ ਬੱਚੇ ਨੂੰ ਪੁੱਛਿਆ ਕਹਿੰਦੇ ਵੀ? ਹਾਂਜੀ ਹਾਂਜੀ ਬਿਲਕੁਲ, ਰੋਜ਼ਾਨਾ ਹੀ ਆ ਰਹੇ ਹਾਂ, ਬੱਚੇ ਦੇ ਪੇਪਰ ਚੱਲ ਰਹੇ ਆ ਵੱਡੇ ਦੇ, ਅਤੇ ਪੇਪਰ ਛੱਡ ਕੇ ਵਿੱਚ ਵੀ ਜਦੋਂ ਪੇਪਰ ਦੇਣ ਜਾਂਦਾ, ਕਿਉਂਕਿ ਤਿਆਰੀ ਲਈ ਵੀ ਤਾਂ ਸਮਾਂ ਚਾਹੀਦਾ। ਕੱਲ੍ਹ ਵੀ ਪੇਪਰ ਆਏ ਦਾ, ਅਤੇ ਅੱਜ ਤਿਆਰੀ ਕਰਵਾ ਕੇ ਥੋੜ੍ਹੀ ਬਹੁਤ ਜਿੰਨੀ ਵੀ ਹੋਈ ਆ, ਬਾਕੀ ਮੈਂ ਨਾਲ ਬੁੱਕਸ ਵਗੈਰਾ ਨਾਲ ਲੈ ਕੇ ਆਈ ਹੋਈ ਹਾਂ, ਮੈਂ ਕਿਹਾ ਥੋੜ੍ਹੀ ਦੇਰ ਆਪਾਂ ਘੁੰਮ ਕੇ ਫਿਰ ਇੱਕ ਵਾਰ ਆ ਕੇ ਅੰਦਰ ਬੈਠਦੇ ਹਾਂ ਅਤੇ ਆ ਕੇ ਪੜ੍ਹਦੇ ਹਾਂ। ਹਾਂਜੀ, ਔਰ ਕੀ ਲੱਗਦਾ ਹੈ ਵੀ ਜਦੋਂ ਹੁਣ ਇਨਸਾਫ਼ ਮੋਰਚੇ ਦੇ ਵਿੱਚ ਵੱਡੀ ਗਿਣਤੀ ਸੰਗਤਾਂ ਸ਼ਮੂਲੀਅਤ ਕਰ ਰਹੀਆਂ ਨੇ, ਔਰ ਇੱਥੇ ਘਟਨਾਵਾਂ ਵੀ ਵਾਪਰ ਰਹੀਆਂ, ਤੁਸੀਂ, ਮੇਰਾ ਸਵਾਲ ਇਹ ਵੀ ਹੈ ਵੀ ਛੋਟੇ ਬੱਚੇ ਨੂੰ ਲੈ ਕੇ ਗਏ, 8 ਤਰੀਕ ਨੂੰ ਅਸੀਂ ਦੇਖਦੇ ਹਾਂ ਕਿ ਉਦੋਂ ਕਲੈਸ਼ ਵੀ ਹੁੰਦਾ ਹੈ ਉੱਥੇ, ਤਾਂ ਤੁਹਾਨੂੰ ਲੱਗਿਆ ਨਹੀਂ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ ਉੱਥੇ, ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਹੋ ਸਕਦੀ ਹੈ, ਛੋਟੀ ਜਿਹੀ ਬੱਚੀ ਹੈ, ਲੈ ਕੇ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਮੈਂ ਕਿਵੇਂ ਭੱਜੂਗੀ, ਸੱਟਾਂ ਲੱਗੀਆਂ ਸੀਗੀਆਂ, ਕਹਿੰਦੇ ਵੀ ਬਹੁਤ ਕੁਛ ਹੋ ਗਿਆ ਉਸ ਦਿਨ, ਜੋ ਕੁਛ ਵੀ ਹੋਇਆ ਉਹ ਵੀ ਪਰਮਾਤਮਾ ਨੇ ਕਲਾ ਵਰਤਾਈ ਹੈ, ਅਤੇ ਉਸ ਤੋਂ ਬਾਅਦ ਜੋ ਮੇਰੀ ਬੱਚੀ ਨੇ ਕੀਤਾ ਉਸ ਦਿਨ, ਉਹ ਵੀ ਪਰਮਾਤਮਾ ਦੀ ਕਲਾ ਵਰਤਾਈ ਹੋਈ ਹੈ, ਅਤੇ ਜੇ ਇਸ ਤੋਂ ਬਾਅਦ ਜੇ ਕੁਛ ਹੋਰ ਵੀ ਹੁੰਦਾ ਤਾਂ ਉਹ ਵੀ ਪਰਮਾਤਮਾ ਦੀ ਕਲਾ ਹੋਊਗੀ। ਡਰ ਨਹੀਂ ਲੱਗਦਾ ਬੱਚਿਆਂ ਨੂੰ ਲੈ ਕੇ? ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਗੁਰੂ ਮਹਾਰਾਜ ਨੇ ਆਪਣੇ ਬੱਚੇ, ਆਪਣਾ ਪਰਿਵਾਰ ਸਾਰਾ ਕੁਰਬਾਨ ਕਰਤਾ, ਅਤੇ ਇਹ ਵੀ ਤਾਂ ਉਹਨਾਂ ਦੀ ਦਾਤ ਹੈ ਜੀ, ਬਸ ਫਿਰ ਜੋ ਉਹਨਾਂ ਨੇ ਦਿੱਤਾ ਹੈ, ਜੇ ਉਹਨਾਂ ਨੇ ਲੈਣਾ ਤਾਂ ਉਹਨਾਂ ਨੇ ਆਪ ਹੀ ਲੈ ਜਾਣਾ, ਨਾ ਇਹ ਇੱਥੇ ਨਹੀਂ ਹੋਊ ਤਾਂ ਕਿਤੇ ਹੋਰ ਹੋ ਜੂਗਾ, ਜੋ ਜਦੋਂ ਜਿਹਨੇ ਆਉਣਾ ਆਉਣਾ, ਜਿਹਨੇ ਜਦੋਂ ਜਾਣਾ ਉਹਨੇ ਉਦੋਂ ਹੀ ਜਾਣਾ ਆ। ਇਹ ਜਿਹੜਾ ਆ ਮੌਤ ਦਾ ਡਰ ਬੰਦੇ ਦੇ ਅੰਦਰੋਂ ਬਸ ਜੇ ਖਤਮ ਹੋ ਜਾਏ, ਫਿਰ ਉਸ ਤੋਂ ਬਾਅਦ ਬੰਦੇ ਨੂੰ ਕੋਈ ਹੋਰ ਡਰ ਹੀ ਨਹੀਂ ਹੈਗਾ, ਸਿਰਫ ਇੱਕ ਮੌਤ ਦਾ ਹੀ ਡਰ। ਮਾਤਾ ਦਾ ਤਾਂ ਬਹੁਤ ਸਨੇਹ ਹੁੰਦਾ ਨਾ ਬੱਚਿਆਂ ਨਾਲ? ਪਿਆਰ ਤਾਂ ਹਰ ਮਾਂ ਦਾ ਹੁੰਦਾ ਜੀ ਆਪਣੇ ਬੱਚਿਆਂ ਨਾਲ, ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਸੀਗਾ, ਪਰ ਉਹਨਾਂ ਨੇ ਆਪਣੇ ਬੱਚਿਆਂ ਨਾਲੋਂ ਸਾਨੂੰ ਜ਼ਿਆਦਾ ਪਿਆਰ ਕੀਤਾ।
ਸਾਨੂੰ ਆਪਣੇ ਪੰਥ ਨੂੰ ਸਭ ਤੋਂ ਅੱਗੇ ਰੱਖਿਆ, ਆਪਣੇ ਪਰਿਵਾਰ ਤੋਂ ਵੀ ਅੱਗੇ ਰੱਖਿਆ, ਅਤੇ ਫਿਰ ਅਸੀਂ ਆਪਣੇ ਬੱਚੇ ਪਿੱਛੇ ਕਿੱਦਾਂ ਰੱਖ ਸਕਦੇ ਹਾਂ? ਪੰਥ ਤਾਂ ਇਹੀ ਹੈ ਨਾ ਜੀ ਉਹਨਾਂ ਦਾ, ਪੰਥ ਵਸੇ ਮੈਂ ਉਜੜਾ। ਹਾਂਜੀ, ਪੰਥ ਵਸੇ ਮੈਂ ਉਜੜਾ, ਮਨ ਚਾਓ ਘਨੇਰਾ। ਸੋ ਜੇ ਅੱਜ ਪੰਥ 'ਤੇ ਗੱਲ ਆਈਏ ਤਾਂ ਅੱਜ ਫਿਰ ਪੰਥ ਕਹਿੰਦਾ ਵੀ ਮੈਨੂੰ ਫਿਰ ਮੇਰਾ ਗੁਰੂ ਸਭ ਤੋਂ ਪਿਆਰਾ ਹੈ। ਬਿਲਕੁਲ, ਅੱਜ ਸਾਨੂੰ ਸਾਡਾ ਗੁਰੂ ਸਭ ਤੋਂ ਪਿਆਰਾ ਆ। ਜਿਹਨਾਂ ਨੂੰ ਨਹੀਂ ਹੈ ਮੇਰੇ ਹਿਸਾਬ ਨਾਲ ਇੱਥੇ ਆ ਕੇ ਉਹਨਾਂ ਨੂੰ ਵੀ ਪਿਆਰਾ ਹੋਊਗਾ। ਇੱਕ ਵਾਰ ਆਉਣ ਤਾਂ ਸਹੀ ਕਰੋ, ਰਜਾਈਆਂ 'ਚੋਂ ਤਾਂ ਨਿਕਲਣ, ਬਾਹਰ ਤਾਂ ਆਉਣ। ਦੇਖੋ ਠੰਡ ਲੰਘ ਗਈ ਆ, ਜਿਹੜੇ ਬੈਠੇ ਨੇ ਉਹਨਾਂ ਨੇ ਬੈਠੇ ਰਹਿਣਾ, ਅੰਦਰ ਫੋਨ ਦੇਖਣਾ, ਜਿਹਨਾਂ ਨੇ ਬੈਠ ਕੇ ਨਾ ਉਹਨਾਂ ਨੇ ਬੈਠੇ ਰਹਿਣਾ ਆ। ਨਹੀਂ ਜੀ, ਸਭ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਜੀ, ਆਓ, ਜ਼ਰੂਰ ਆਓ ਇੱਥੇ ਇੱਕ ਵਾਰ ਆ ਕੇ ਦਰਸ਼ਨ ਤਾਂ ਕਰੋ ਸੰਗਤ ਦੇ। ਆਪਣੇ ਆਪ ਹੀ ਮਨ ਕਰੇ ਜਾਣਾ ਤੁਹਾਡਾ ਆਉਣੇ ਦਾ, ਤੁਹਾਡਾ ਜਾਣੇ ਨੂੰ ਦਿਲ ਨਹੀਂ ਕਰਨਾ ਇੱਥੋਂ ਦੀ। ਸੋ ਇਹ ਮਾਵਾਂ ਜਿਹੜੀਆਂ ਨੇ, ਇਹਨਾਂ ਨੇ ਜੇ ਨਾਮ ਬਾਣੀ ਪੜ੍ਹੀ ਹੈ ਤਾਂ ਅੱਗੇ ਜਿਹੜੀਆਂ ਜਿਹੜੇ ਬੱਚੇ ਨੇ ਉਹ ਇਹ ਨੇ। ਔਰ ਜਦੋਂ ਅਸੀਂ ਟੀ ਵੀ ਦੇਖਾਂਗੇ ਤਾਂ ਫਿਰ ਉਹ ਸਹੀ ਗੱਲ ਹੈ ਵੀ ਘਰ ਦੇ ਵਿੱਚ ਕਲੇਸ਼ ਜਿਹੜਾ ਉਹੀ ਪਨਪੇਗਾ, ਬੱਚੇ ਵੀ ਉਸੇ ਹੀ ਤਰੀਕੇ ਦੇ ਨਾਲ ਜਿਹੜਾ ਘਰ ਦੇ ਵਿੱਚ ਲੜਾਈ ਝਗੜੇ ਰੱਖਣਗੇ ਔਰ ਮਾਤਾ ਪਿਤਾ ਦੀ ਗੱਲ ਨਹੀਂ ਸੁਣਗੇ। ਹੁਣ ਇਹ ਬੱਚੇ ਜਿਹੜੇ ਆ, ਇਹਨਾਂ ਨੂੰ ਇੱਕ ਆਉਂਦਿਆਂ ਸਕੂਲ ਤੋਂ ਆਉਂਦਿਆਂ ਸਾਰੀ ਇੱਛਾ ਹੁੰਦੀ ਹੈ ਵੀ ਅਸੀਂ ਮੋਰਚੇ 'ਚ ਜਾਣਾ ਹੈ, ਪ੍ਰਸ਼ਾਦਾ ਵੀ ਨਹੀਂ ਛਕਦੇ, ਉਹ ਪਹਿਲਾਂ ਮੋਰਚੇ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਲੈ ਕੇ ਕਹਿੰਦੇ ਨੇ ਵੀ ਅਸੀਂ ਪਹੁੰਚਣਾ। ਔਰ ਜਦੋਂ ਤਸਵੀਰ ਵਾਇਰਲ ਹੁੰਦੀ ਹੈ, ਬੱਚੀ ਨਿਡਰ ਹੋ ਕੇ ਪੁਲਿਸ ਵਾਲਿਆਂ ਦੇ ਸਾਹਮਣੇ ਜਾਂਦੀ ਹੈ ਔਰ 3 ਸਾਲ ਦੀ ਬੱਚੀ ਹੈ, ਪੌਣੇ ਤਿੰਨ 2.5 ਸਾਲ ਦੇ ਅਸੀਂ ਕਰੀਬ ਜੇ ਅਸੀਂ ਕਹਿ ਲਈਏ 2.5 ਸਾਲ ਦੀ ਬੱਚੀ ਹੈ ਔਰ ਇਹ ਬੱਚੀ ਨਿਡਰ ਹੋ ਕੇ ਪੁਲਿਸ ਵਾਲਿਆਂ ਦੇ ਸਾਹਮਣੇ ਨਿਸ਼ਾਨ ਸਾਹਿਬ ਲਹਿਰਾ ਰਹੀ ਹੈ। ਔਰ ਜਿਸ ਨਿਸ਼ਾਨ ਸਾਹਿਬ ਤੋਂ ਬਹੁਤ ਸਾਰੇ ਜੇ ਅਸੀਂ ਕਹਿ ਲਈਏ ਤਾਂ ਕੁਝ ਅਜਿਹੇ ਲੋਕ ਵੀ ਨੇ ਜਿਨ੍ਹਾਂ ਨੂੰ ਇੰਝ ਲੱਗਦਾ ਹੈ ਕਿ ਇਹ ਪਤਾ ਨਹੀਂ ਕੀ ਚੀਜ਼ ਹੈ ਵੀ ਜਿਹੜੀ ਲਹਿਰਾਈ ਜਾ ਰਹੀ ਹੈ ਜਾਂ ਅਸੀਂ ਪਿਛਲੇ ਮੋਰਚਿਆਂ 'ਚ ਦੇਖਦੇ ਹਾਂ, ਤਾਂ ਉੱਥੇ ਵੀ ਨਿਸ਼ਾਨ ਸਾਹਿਬ ਨੂੰ ਲੈ ਕੇ ਬਹੁਤ ਗੱਲਾਂ ਹੁੰਦੀਆਂ ਸੀਗੀਆਂ ਕਿ ਇਹ ਜਿਹੜੇ ਨਿਸ਼ਾਨ ਨਹੀਂ ਹੋਣੇ ਚਾਹੀਦੇ, ਪਰੰਤੂ ਬੱਚਿਆਂ ਦੇ ਹੱਥਾਂ ਦੇ ਵਿੱਚ ਇਹ ਨਿਸ਼ਾਨ ਸਾਹਿਬ ਪਹੁੰਚ ਚੁੱਕੇ ਨੇ ਔਰ ਜਦੋਂ ਨਿਸ਼ਾਨ ਝੂਲਦੇ ਨੇ ਤਾਂ ਫਿਰ ਬੇਖੌਫ ਹੋ ਜਾਂਦਾ ਹੈ ਕੋਈ ਵੀ ਬੰਦਾ, ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਇਹ ਗੱਲਾਂ ਵੀ ਜਿਹੜੀਆਂ ਸੀਗੀਆਂ ਕੀਤੀਆਂ ਜਾਂਦੀਆਂ ਨੇ ਸਿੱਖ ਪੰਥ ਦੇ ਵਿੱਚ। ਸੋ ਅੱਜ ਅਸੀਂ ਉਸ ਪਰਿਵਾਰ ਦੇ ਨਾਲ ਗੱਲ ਕੀਤੀ ਹੈ ਜਿਸ ਪਰਿਵਾਰ ਦੇ ਵਿੱਚ ਬਹੁਤ ਖੂਬਸੂਰਤ ਬੱਚੇ ਜਿਹੜੇ ਆ ਨਾਮ ਬਾਣੀ ਵਾਲੇ ਮਾਤਾ ਪਿਤਾ ਨੇ ਅਤੇ ਬੱਚੇ ਵੀ ਅੱਗੇ ਉਹੋ ਜਿਹੇ ਨੇ।